ਕਰਦੇ ਨੇ ਇੱਕ ਉਹ ਆਪਾਂ ਤੋਂ ਕਿੰਨੇ ਕੁ ਪੈਸੇ ਲੈ ਰਹੇ ਨੇ ਉਹਨੇ ਕੰਮ ਕਰਾਈ ਦੇ ਵੀਰੇ ਇਹਦੇ ਨਾਲ ਤਾਂ ਰੁਪਏ ਲੈ ਲੈਂਦੇ ਕਿਉਂ ਰੁਪਈਆ ਇਹਨਾਂ ਨੇ ਮੰਗਿਆ ਨਹੀਂ ਆਪਾਂ ਨੇ ਦਿੱਤਾ ਨਹੀਂ ਮੁੱਕਦੀ ਗੱਲ ਇਹ ਹੈ ਵੀ 10 ਦਿਨਾਂ ਚ ਉਹ ਟਰੈਕਟਰ ਕਾਸ ਲੈਣਗੇ ਔਖੇ ਤੋਂ ਦੇ ਦੇਣਗੇ ਆਪਾਂ ਨੂੰ ਔਖੇ ਸੌਖੇ ਉਹਨਾਂ ਨੇ ਕਲਚ ਪਲੇਟ ਬਾਦੀ ਅੱਜ ਮੰਗਲਵਾਰ ਤੇ ਅੱਜ ਇੱਕ ਮੱਡਗੜ ਦੱਸਤਾ ਕੱਲ ਨੂੰ ਬੁੱਧਵਾਰ ਆ ਕੱਲ ਨੂੰ ਦੂਜਾ ਮੱਡਗੜ ਦੱਸਿਆ ਜਾਊ ਪਾਸੋਂ ਨੂੰ ਉਹਦਾ ਡਿਸਟ੍ਰੀਬਿਊਟਰ ਦੱਸਿਆ ਜਾਊ ਠੀਕ ਆ ਉਹ ਤੋਂ ਅਗਲੇ ਦਿਨ ਉਹਦੇ ਟਾਇਰ ਕਸੇ ਜਾਣਗੇ ਉਸ ਤੋਂ ਬਾਅਦ 2 ਦਿਨ ਟਰਬੋ ਤੇ ਲੱਗਣਗੇ ਇਹਦੇ ਨਾਲ ਤਾਂ ਵੀ ਮੈਂ ਉਹਨੂੰ ਸਲਾਹ ਦਿੱਤੀ ਸੀ ਉਹਨੂੰ ਮੈਂ ਕਿਹਾ ਸੀ ਮੈਂ ਵੀਰੇ ਇਹਦੇ ਨਾਲ ਤਾਂ ਪਰਚੂਨ ਦੀ ਦੁਕਾਨ ਖੋਲੋ ਫਾਇਦੇ 'ਚ ਰਹੋਗੇ ਘੱਟੋ ਘੱਟ ਡੱਬਿਆਂ 'ਚ ਮੂਹਰੇ ਪਿਆ ਸਮਾਨ ਦਿਖਦਾ ਰਿਹਾ ਉਹ ਵੀ ਕਿਹੜਾ ਹੈਗਾ ਗਾਹਕ ਦੱਸਦਾ ਮੈਨੂੰ ਆਹ ਚਾਹੀਦਾ ਉਹਨਾਂ ਨੂੰ ਆਪਦੀ ਏਜੰਸੀ ਬਾਰੇ ਨਹੀਂ ਪਤਾ ਪਹਿਲਾਂ ਤਾਂ ਵੀ ਸਾਡੇ ਕੋਲ ਕਿਹੜਾ ਸੰਦ ਹੈਗਾ ਕਿਹੜਾ ਨਹੀਂ ਹੈਗਾ ਅੱਛਾ ਪਰ ਹੁਣ ਐ ਲੱਗਦਾ ਵੀ ਦੋ ਨਹੀਂ ਡੂਢ ਹੱਥ ਬੰਦੇ ਸਾਲੇ ਰੁਪਏ ਲੈ ਲੈਂਦੇ ਕੰਮ ਦਾ ਕਰਕੇ ਦੇ ਦੋ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੋਰ ਕੀ ਹਾਲ ਨੇ ਬਾਬਿਓ ਸਾਰਿਆਂ ਨੇ ਉਮੀਦ ਕਰਦਾ ਸਾਰੇ ਘੈਂਟ ਹੋਵੋਗੇ ਠੀਕ ਹੋਵੋਗੇ ਅੱਜ ਦਾ ਵਲੌਗ ਆ ਆਪਾਂ ਘਰੋਂ ਨਿਕਲ ਕੇ ਬਾਹਰ ਤੇ ਘਰੋਂ ਨਿਕਲ ਗਏ ਹੁਣ ਚੱਲਦੇ ਆਂਗੇ ਬੰਦੇ ਮਿਲ ਗਏ ਤੇ ਪਹਿਲਾਂ ਜਾਣ ਪਛਾਣ ਦੇ ਚੱਲ ਵਧੀਆ ਬੰਦਾ ਹੀ ਮੱਥੇ ਲੱਗਿਆ ਹੈਗਾ ਕੋਈ ਮਾੜਾ ਨਹੀਂ ਲੱਗਿਆ ਕਹਦੀ ਤੇ ਚੱਲਦੇ ਆਂ ਆਪਾਂ ਹੁਣ ਧਾਰੀ ਹੋ ਰਹੇ ਆ ਰਹੇ ਨੇਗੇ ਪੰਪ ਜਿਹਾ ਚੈੱਕ ਕਰਾਉਣਾ ਸੀਗਾ ਉਹਦਾ ਕੀ ਕਹਿੰਦੇ ਨੇ ਆਪਣਾ ਕਿਹੜਾ ਉਹ 90 ਤਾਂ ਹੁਣ ਟੋਚਨਾ ਤੇ ਦੇਖਾਂਗੇ ਡੈਮੋ ਹੀ ਕਰਾਂਗੇ ਆਪਾਂ ਕਿਹੜਾ ਉਦਾਂ ਤਿਆਰ ਕਰਨ ਆਏ ਆ ਤੇ ਮਿਲਦੇ ਆ ਹੁਣ ਜਾਂਦੇ ਆ ਗਰਮੀ ਬਾਬਿਓ ਹਰ ਇੱਕ ਵਲੌਗ 'ਚ ਕਹਿਣਾ ਪੈਂਦਾ ਨਾ ਕਰਾ ਰੱਖੀ ਹੈ ਗਰਮੀ ਨੇ ਨਿਕਲੇ ਹੈ ਨਹੀਂ ਹੁਣ ਗਰਮੀ 'ਚ ਆ ਵਾਰੀ ਤੇ ਚੱਲਦੇ ਆ ਹੁਣ ਆਪਾਂ ਸੁਨਾਮ ਚੱਲਾਂਗੇ ਤੇ ਦਿਖਾਉਣਾ ਸਾਨੂੰ ਡੀਲਰਸ਼ਿਪ ਤੇ ਵੀ ਏਜੰਸੀ ਵੀ ਚੱਲੀਏ ਤੇ ਚਲੋ ਮਿਲਦੇ ਆ ਜਾ ਕੇ ਰੋਡ ਤੇ ਕਿਉਂ ਵੀ ਬਾਬਿਓ ਕਿਵੇਂ ਹੋ ਤੁਹਾਨੂੰ ਕਹਿ ਰਿਹਾਗਾ ਮੈਂ ਵਧੀਆ ਵੀਰੇ ਇੱਕ ਨੰਬਰ ਕੰਮ ਆ ਜਮਾ ਬਾਬੇ ਜਮਾ ਨਜ਼ਾਰੇ ਤੂੰ ਸੁਣਾ ਸਰਾ ਗੱਲਬਾਤ ਕੀ ਕਰਾ ਰਹੇ ਫਿਰ ਅੱਜ ਆਪਾਂ ਦਾ ਸਿਰਾ ਹੀ ਕਰਾਉਣੇ ਆ ਓਏ ਇਹ ਕੱਜ ਕਰਾਉਣੇ ਆ ਪੰਪ ਚੈੱਕ ਮੈਂ ਹੀ ਦੱਸ ਦਿੰਦਾ ਇਹਦਾ ਤਾਂ ਅੱਜ ਮੂਡ ਨਹੀਂ ਹੈਗਾ ਨਾ ਮੂਡ ਦਾ ਸਿਰਾ ਕਰਾਉਣਾ ਹੈ ਸਿਰਾ ਹੀ ਆਪਾਂ 2 ਲਿਆਂਦੇ ਅੱਜ ਅੱਛਾ ਵੀ ਕਿਹੜਾ ਸਹੀ ਰਹੂ ਲਾ ਇੱਕ ਬਣਾ ਦਾਂਗੇ 2 ਪੰਪਾਂ ਦੀ ਜਾਨ ਇੱਕ ਚ ਪਾ ਦੇਣੀ ਹੈ ਅੱਜ ਦੋਹੇ ਪੰਪ ਇੱਕ ਚ ਪਾ ਦਾਂਗੇ ਪੰਜਾਬੀ ਚ ਸਿਰਾ ਕਰਾ ਦੇਣਾ ਇਹ ਤੁਹਾਡਾ ਆੜੀ ਆ ਬੰਦਾ ਕਿ ਲੰਬਾ ਬਣਾ ਦੇਣਾ ਐਡਾ ਪੰਪ ਲੋਕ ਡਬਲ ਟਰਬੋ ਉਹਨੇ ਕਿਹਾ ਸੀ ਡਬਲ ਪੰਪ ਲਾਵਾਂਗੇ ਉਹ ਮਸੂਲ ਦੁਨੀਆ ਦੇ ਖਾਵਾਂਗੇ ਤੁਹਾਨੂੰ ਆਉਣ ਵਾਲੇ ਟਾਈਮ 'ਚ ਹੌਲੀ ਹੌਲੀ ਕੋਈ ਗੱਲ ਨਹੀਂ ਚੱਲ ਓਏ ਬਾਬੇ ਮੈਂ ਇੱਕ ਬੰਦੇ ਦਾ ਇੰਜਨ ਤਿਆਰ ਕਰਿਆ ਹੋਇਆ ਦੇਖਿਆ ਉਹਦੇ ਵਾਂਗੂ ਆਪਾਂ ਇੰਜਨ ਨਾ ਤਿਆਰ ਕਰੀਏ ਇੰਜਨ ਨਾਲ ਇੰਜਨ ਜੋੜ ਕੇ ਨਾ ਉਹਨੇ 2 ਟਰਬੋ ਲਾਈਆਂ ਨੇ ਨਾ ਵੀ ਸ਼ੇਪ ਇੰਜਨ ਦੀਗੇ 4 V12 ਠੀਕ ਆ 4 ਇੰਜਨ 32 ਸਿਲੰਡਰ ਹੋ ਗਏ ਹਾਂ ਤੁਹਾਡੀ ਭੈਣ ਨੂੰ 32 ਸਿਲੰਡਰ ਉਹਦੇ ਉੱਪਰ ਉਹਨੇ ਲਾਈਆਂ ਸੀ 8 ਟਰਬੋ ਹਾਂ ਬਾਹਰ ਹੋਊਗਾ ਹੈ ਬਾਹਰ ਹੋਊਗਾ ਹਾਂ ਫਿਰ ਇੱਕ ਉਹਦਾ ਪਾਣੇ ਕਰਾਂਗੇ ਤੇਲ ਵਾਲੀ ਟੈਂਕੀ ਲਿਆ ਕੇ ਵੱਡੀ ਉਹ ਲਾ ਕੇ ਟਰਾਲੀ 'ਚ ਜੜਾ ਲਾਂਗੇ ਉਹਦੇ ਸਿੱਟੀ ਇੰਜਨ ਨੂੰ ਹੋ ਦੇ ਦਾਂਗੇ ਓਏ ਇਧਰ ਤਾਂ 6 ਸਿਲੰਡਰ ਦਾ ਤਾਂ ਪੂਰਾ ਨਹੀਂ ਹੁੰਦਾ ਤੇ 32 ਸਿਲੰਡਰ ਦਾ ਕਿੱਥੋਂ ਪੂਰਾ ਕਰਾਂਗੇ ਆਪਾਂ ਨਾ ਜਿਵੇਂ ਇਹ 8 ਕਹਿੰਦਾ 8 ਸਿਲੰਡਰ ਕਹਿੰਦਾ 3 ਇੰਚ ਕਿਵੇਂ ਇਹਨੇ 8 ਕਿਹਾ 8 ਸਿਲੰਡਰ ਇੰਜਨ 3 ਹਾਂ 8 ਚੌਕਾ 32 ਖੜਾ ਉਹ ਬੋਲ ਰਿਹਾ ਆਪਾਂ 6 ਸਿਲੰਡਰ 3 ਇੰਜਨ ਲਾ ਦਾਂਗੇ 6 ਸਿਲੰਡਰ 18 ਹੋ ਗਿਆ ਉਹ ਤੂੰ ਤਾਂ ਫਿਰ ਇੰਜਨ ਲਾਵਾਂਗੇ ਚੱਲ ਆਪਾਂ ਚੱਲਦੇ ਆਂ ਉੱਥੇ ਦੇ ਦਾਂ ਕੀ ਕਹਿੰਦੇ ਨੇ ਚੱਲ ਇੱਧਰ ਆਉਣਾ ਮੈਂ ਵੀ ਖਰਚਾ ਲਓ ਬਾਬੇ ਓਏ ਤਾਰੀ ਇਹਦਾ ਇੱਕ ਆਗਾ ਇੱਕ ਅੰਦਰ ਲੈ ਗਿਆ ਉਹ ਅੱਛਾ ਜੋੜ ਕੇ ਹੁਣ ਆਪਾਂ ਕਿੱਥੇ ਜਾ ਰਹੇ ਹਾਂ ਬਾਬੇ ਐਂ ਦੱਸੋ ਯਾਰ ਉਹਦੇ ਚਲੋ ਆਪਾਂ ਕੰਮ ਪੰਪ ਤੱਕ ਦੇ ਆਏ 2 ਪੰਪ ਇਕੱਠੇ ਕਰਕੇ ਇੱਕ ਪੰਪ ਬਣਾਵਾਂਗੇ ਹੁਣ ਆਪਾਂ ਆਪਣਾ ਜਹਾਜ਼ ਖੜਾ ਹੋਵੇ ਮੈਂ ਇਧਰ ਆ ਜਾ ਉਧਰ ਤਾਂ ਬਾਬੇ ਪੰਪ ਜੋੜਨਗੇ ਇੱਧਰ ਟਰੈਕਟਰ ਜੋੜ ਰਿਹਾ ਇੱਧਰ ਤਾਂ ਵੱਡਾ ਕੰਮ ਹੈ ਤੇ ਬਹੁਤ ਵਧੀਆ ਹੈਗੀ ਡੀਲਿੰਗ ਵਧੀਆ ਉਹਨਾਂ ਦੀ ਬਈ ਹਾਂ ਬਹੁਤ ਵਧੀਆ ਸਵਾਦ ਦਿੰਦੀ ਆ ਟਰੈਕਟਰ 'ਚ ਪ੍ਰੋਬਲਮ ਆ ਗਈ ਸੀ ਹਾਂ ਜੀ ਬੰਦੇ ਨੇ ਆਪਣੀ ਸੁਣੀ ਜਿਹੜਾ ਵੀ ਕਹਿੰਦੇ ਵੀ ਕਾਸਰੈਸ ਨੂੰ ਲੱਗਦੀ ਆ ਜੋ ਵੀ ਆ ਕਹਿੰਦੇ ਵੀ ਸਾਰਾ ਕੁਝ ਨਵਾਂ ਪਾ ਕੇ ਚਾਹੇ ਫਾਲਟ ਹੈਗਾ ਨਹੀਂ ਹੈਗਾ ਜਿਹੜਾ ਤੁਹਾਨੂੰ ਲੱਗਦਾ ਦੱਸੋ ਤੁਹਾਨੂੰ ਲੱਗਦਾ ਹੈਗਾ ਕਹਿੰਦੇ ਵੀ ਸਾਰਾ ਕੁਝ ਨਵਾਂ ਪਾ ਦਾ ਪਾਸ ਠੀਕ ਆਪਣਾ ਸਾਰਾ ਕੁਝ ਮੈਨੂੰ ਲੱਗਦਾ ਵੀ ਟਰਬੋ ਡੀਜ਼ਲ ਪੰਪ ਲਾਣਾ ਚਲੋ ਟਰਬੋ ਦੇ ਤਾਂ ਪੈਸੇ ਲੈਣਗੇ ਹਾਂ ਉਹਦਾ ਤਾਂ ਆਪਾਂ ਨੇ ਕਹਿ ਕੇ ਲਵਾਈ ਆ ਹਾਂ ਬਾਕੀ ਲਿਫਟ ਪੰਪ ਤੇ ਡੀਜ਼ਲ ਪੰਪ 'ਚ ਪ੍ਰੋਬਲਮ ਆਈ ਸੀ ਉਹ ਵੀ ਡੀਜ਼ਲ ਪੰਪ 'ਚ ਤਾਂ ਪ੍ਰੋਬਲਮ ਆ ਗਈ ਸੀ ਕਿ ਫਿਲਟਰ ਟੁੱਟ ਗਿਆ ਸੀ ਟਾਈਮ ਤੇ ਫਿਲਟਰ ਲਾਇਆ ਨਹੀਂ ਗਿਆ ਉਹ ਚਲੋ ਪਾਣੀ ਪੂਣੀ ਕਚਰਾ ਲੰਘ ਗਿਆ ਕਦੇ ਚਲੋ ਕਰਦੇ ਫਿਰ ਆਪਾਂ ਅੰਦਰ ਜਾ ਕੇ ਕਰਦੇ ਆਂ ਗੱਲਬਾਤ ਆਪਾਂ ਏਜੰਸੀ 'ਚ ਪਹੁੰਚ ਗਏ ਬਸ ਆਓ ਆ ਗਏ ਮਹਿੰਦਰਾ ਚਲੋ ਜੀ ਮਿਲਦੇ ਆਂ ਫਿਰ ਏਜੰਸੀ ਜਾ ਕੇ ਲਓ ਬਈ ਹੈ ਕਿ ਜੋ ਤੂੰ ਟਿਕ ਗਏ ਨਾ ਮਗਰ ਆਟਾ
ਟਿਕ ਗਿਆ ਕਿ ਨਵਾਂ ਮਗਰਾਟ। ਕਿਉਂ ਵੀ ਲੈ ਉਹ ਦੇਖ ਕਿਵੇਂ ਪਿਆ ਸੰਧੂ ਮੂਦਾ ਬਈਏ ਵਾਂਗੂ ਕੰਮ ਕਰਾ ਰਹੇ ਨੇ ਟਰੈਕਟਰ ਦਾ ਦੇਖ ਕੇ ਆਪਦੀ ਨਿਗਾਹ ਚ ਉਹਨੇ ਕਹੇ ਕੰਮ ਕਰਾ ਰਹੇ ਨੇ ਬਈ ਦੇਖ ਲਓ ਆਹ ਤੂੰ ਤਾਂ ਠੀਕ ਆ ਉਹ ਕਿ ਬਈਏ ਵਾਂਗੂ ਮੁੱਦਾ ਪਿਆ ਹੈਗਾ ਉਹ ਤਾਂ ਠੀਕ ਆ ਬਈਏ ਵਾਂਗੂਗਾ ਤਾਂ ਮੁੱਦਾ ਪਿਆ ਹੈਗਾ ਹੁਣ ਇਹਨੂੰ ਆਉੜ ਨਹੀਂ ਰਿਹਾ ਉਸ ਤਾਂ ਕਹਾਂ ਸੀ ਇਹਦਾ ਦੱਸ ਚਲੇ ਵੀ ਠੀਕ ਹੈ ਬਾਬਿਓ ਹੁਣ ਤੁਹਾਡੇ ਕੀ ਵਿਚਾਰ ਨੇ ਟਰੈਕਟਰ ਬਾਰੇ ਬਾਬੇ ਜਾਂਦੀ ਵਾਲੇ ਦਾ ਘਰੇ ਆਉਣਗੇ ਵੀਰੇ ਹੀ ਦੋਨੋਂ ਹਟਣਾ ਹੁਣ ਇਹ ਟਰਬੋ ਵੀ ਲੱਗ ਜੂ ਪੰਪ ਲੱਗੂ ਨਵਾਂ ਕਰਨਗੇ ਨਵਾਂ ਕਰ ਰਹੇ ਨੇ ਮੇਰੀ ਗੱਲ ਹੁਣ ਇਹ ਟਰੈਕਟਰ ਦਾ ਕੰਮ ਕਰ ਰਹੇ ਨੇ ਇਹਨੂੰ ਘਰੇ ਜਾਣਦੇ ਮਾੜਾ ਜਿਹਾ ਦੁਆ ਫਿਰ ਜਾਂਦੀ ਵਾਲੇ ਦਾ ਕੰਮ ਇਹ ਵੀ ਠੀਕ ਹੈ ਬਾਬੇ ਹੁਣ ਮਗਰਾਟ ਦਾ ਹੋਰ ਗੱਲਾਂ ਛੱਡੋ ਮਗਰਾਟ ਅਗਲੇ ਨੇ ਨਵਾਂ ਲਾ ਕੇ ਦਿੱਤਾ ਆਪਾਂ ਨੂੰ ਨਾ ਕੰਮ ਆਪਦੇ ਵੱਲੋਂ ਤਾਂ ਕਰਕੇ ਦੇ ਰਹੇ ਨੇ ਪਰ ਸਾਨੂੰ ਪਤਾ ਕਿਹਦਾ ਕੰਮ ਓਕੇ ਨਹੀਂ ਹੁੰਦਾ ਚੱਲਦਾ ਨਹੀਂ ਵੀ ਹਾਂ ਚੱਲ ਨਾ ਚੱਲ ਜੇ ਆਪਦੇ ਵੱਲੋਂ ਤਾਂ ਇਹ ਜ਼ੋਰ ਲਾ ਰਹੇ ਨੇ ਪੂਰਾ ਵੀ ਆਪਦਾ ਤਾਂ ਵਧੀਆ ਕਰ ਰਹੇ ਨੇਗੇ ਆਪਦੇ ਵੱਲੋਂ ਇਹ ਜ਼ੋਰ ਲਾ ਰਹੇ ਨੇ ਹੁਣ ਟਰੈਕਟਰ ਛੋਡੀ ਚ ਪਰ ਸਾਨੂੰ ਪਤਾ ਕੀ ਕਰਦਾ ਨਵਾਂ ਮਗਰਾਟ ਆ ਗਿਆ ਕਿੰਨਾ ਸੋਹਣਾ ਦਿਖਾ ਤਾ ਉਹਦਾ ਮੈਂ ਕਹਿੰਦਾ ਚਮ ਕਰਦਾ ਥੋੜੀ ਸ਼ੋਅ ਪੁਰਾਣੀ ਹੋ ਗਈ ਸ਼ੋਅ ਵੀ ਨਵੀਂ ਲਵਾ ਲਓ ਨਾ ਇਹ ਕਹਿੰਦਾ ਬਾਬੂ ਮਾਟੇ ਗਾੜ ਕਹਿੰਦਾ ਇਹ ਨਵੇਂ ਨਵੇਂ ਜਿਹੇ ਅੱਜ ਚਮਕਣਗੇ ਵੀ ਬਾਕੀ ਟਰੈਕਟਰ ਤਬਾਹ ਨਾ ਰਹੇ ਜੇ ਮੈਂ ਜਿਹੜੀ ਸਪੀਡ ਤੇ ਕੰਮ ਕਰ ਰਹੇ ਨੇ ਮਾਟੇ ਗਾੜਾਂ ਤੇ ਵੀ ਇੰਨੀ ਫੇਰ ਕਰ ਉਹ ਸਹੀ ਗੱਲ ਆ ਨਾ ਪੱਟੇ ਕਰਾ ਦਾਂ ਟੇਪ ਕਰਾਏਗਾ ਟੇਪ ਕਰਾ ਦਾਂ ਫਿਰ ਤੇਰੇ ਹੋਇਆ ਦਾ ਨਹੀਂ ਪਤਾ ਲੱਗਣਾ ਕਿਤੇ ਨਵੇਂ ਵੀ ਨਾ ਤੁਰ ਜਾਣ ਸਾਰਾ ਟੇਪ ਕਰਾ ਦਾਂ ਨਾ ਸਾਰਾ ਟਰੈਕਟਰ ਏ ਬਾਬੇ ਤਾਂ ਜਿੱਥੇ ਅਸੀਂ ਜਾਂਦੀ ਜੋ ਨਵਾਂ ਲਗਾਏ ਤੇ ਉੱਤੇ ਦਾ ਹੋ ਗਿਆ ਹੋਈ ਨਹੀਂ ਬਾ ਟੇਪ ਅਜੇ ਤੱਕ ਇੰਪੋਰਟ ਹੋ ਗਿਆ ਬਾਹਰੋਂ ਬਾਹਰਲੀ ਟੇਪ ਲਵਾਵਾਂਗੇ ਬਾਹਰੋਂ ਇੰਪੋਰਟ ਹੋ ਭਈਆ ਮੈਂ ਕਾਹਨੂੰ ਸਿਰਾ ਕੱਟ ਰਿਹਾਗਾ ਖੜ ਕੇ ਯਾਰ ਕੈਮਰੇ ਦੀ ਕੁਆਲਿਟੀ ਆ ਗਈ ਮੁੜੇ ਮੁੜੇ ਮੈਨੂੰ ਉਮੀਦ ਨਹੀਂ ਸੀ ਮੁੜੇ ਹੋਊਗੀ ਐ ਜੋਤੀ ਤਾਰੀ ਹਾਂ ਭਾਈ ਅੱਜ ਕੀ ਕਰਨਾ ਫਿਰ ਆਹ ਨਹੀਂ ਜਾਣੇ ਲੈਣੇ ਉਹ ਤੂੰ ਬਾਹਰ ਸੋਨਾਲੀਕਾ ਦਾ ਕੀ ਕਰਾਂਗੇ ਹੁਣ ਆਪਾਂ 90 ਦਾ ਉਹ ਜਿਹੜੇ ਤਾਂ ਪੰਪ ਧਰ ਕੇ ਜਗਾਉਣ ਵਾਸਤੇ ਦੋ ਪੰਪ ਦੋ ਪੰਪ ਤੋਂ ਬਾਬੇ ਇੱਕ ਪੰਪ ਕਰਾਵਾਂਗੇ ਜੀ ਤੁਹਾਨੂੰ ਦਿਖਾਵਾਂਗੇ ਇੱਕ ਪੰਪ ਕਿਵੇਂ ਹੁੰਦਾ ਹਾਂ ਜਦੋਂ ਅਸੀਂ ਦੋ ਟਰੈਕਟਰਾਂ ਨਾਲ ਟੋਸਨ ਪਾਇਆ ਫਿਰ ਇੱਕ ਪੰਪ ਤੋਂ ਦੋ ਕਰ ਦਾਂਗੇ ਅਸੀਂ ਆਪਣੇ ਪੱਕੀ ਗੱਲ ਦਾ ਮਿਲਾ ਇੱਕ ਗੱਲ ਹੋਰ ਆ ਹਾਂ ਉਹਨੇ ਮਿਸਤਰੀ ਨੇ ਇਹ ਗੱਲ ਪਹਿਲਾਂ ਕਹੀ ਹੈ ਜਦੋਂ ਆ ਪੰਪ ਵਾਲੇ ਨੇ ਕਹਿੰਦਾ ਜਦੋਂ ਤਾਂ ਤੁਸੀਂ ਇੱਕ ਨਾਲ ਕਰ ਰਹੇ ਹੋ ਕੰਮ ਕਰ ਰਹੇ ਹੋ ਆਪਦਾ ਕੋਈ ਹੋਰ ਜਾਂ ਇੱਕ ਟਰੈਕਟਰ ਨਾਲ ਟੋਜਨ ਪਾ ਰਹੇ ਹੋ ਉਦੋਂ ਇੱਕ ਟਰੈਕਟਰ ਪੰਪ ਕੰਮ ਕਰੂਗਾ ਉਹਦੇ ਅੱਡੇ ਸੱਚੇ ਲਾਈ ਆ ਉਹਨੇ ਜਦ ਨਾਲ ਦੀ ਨਾਲ ਦੂਜਾ ਪੰਪ ਚਲਾਉਣਾ ਹੈਗਾ ਕੋਈ ਜ਼ਿਆਦਾ ਕੰਮ ਲੈਣਾ ਨਾਲ ਦੀ ਨਾਲ ਦੋਵੇਂ ਪੰਪ ਜ਼ੋਰ ਮਾਰਨਗੇ ਫਿਰ ਡਬਲ ਮਲਟੀ ਪਰਪਸ ਹੈ ਮਤਲਬ ਐਚਪੀ ਦਾ ਦੁਨੀਆ ਵਧਾਉਂਦੀਆਂ ਅਸੀਂ ਪੰਪ ਵਧਾਇਆ ਅਸੀਂ ਪੰਪੇ ਦੋ ਲਾਤੇ ਪੰਪ ਵਧਾਦੇ ਸੀ ਅਸੀਂ ਪੰਪ ਵਧਾਤੇ ਉਹ ਯਾਰ ਸੋਨਾਲੀਕਾ ਕਿਵੇਂ ਰਿਹਾ ਉਹਦਾ ਬਹੁਤ ਵਧੀਆ ਸੀ ਸੋਨਾ ਦੀ ਕਰ ਸਮਾਂ ਲੈ ਕੇ ਜਾਵਾ ਜੇ ਧਰਤੀ ਦਾ ਟੋਜਨ ਪਾ ਦੇ ਪਰ ਪੱਟੀ ਨਹੀਂ ਹੈ ਵੀ ਟੋਚਰ ਪਾ ਲਾ ਹਾਂ ਉਹ ਤਾਂ ਇੱਕ ਗੱਲ ਹੋਰ ਹੈ ਧਰਤੀ ਨਾਲ ਟੋਜਨ ਪਾ ਦੀ ਜੇ ਧਰਤੀ ਨੂੰ ਖਿੱਚ ਨਹੀਂ ਸਕਦਾ ਤਾਂ ਹੱਲਣ ਧਰਤੀ ਨੂੰ ਵੀ ਨਹੀਂ ਦਿੰਦਾ ਹਾਂ ਓਏ ਇਹ ਵੀ ਗੱਲ ਠੀਕ ਹੈ ਧਰਤੀ ਨੇ ਹੱਲਣਾ ਨਹੀਂ ਦੋ ਟਰੈਕਟਰ ਨੇ ਵੀ ਹੱਲਣਾ ਦੋ ਹੀ ਨਾ ਬਾਬੇ ਆਏ ਤਾਂ ਪਹਿਲਾਂ 9 ਲੱਖ ਛੱਡਦਾ ਉਹਦਾ ਲੈ 24 ਘੰਟੇ ਧਰਤੀ ਨੂੰ ਗੇੜਾ ਦਵਾ ਲਿਆ ਉਹ ਦੱਸ ਹਾਂ 24 ਘੰਟੇ ਧਰਤੀ ਨੂੰ ਗੇੜਾ ਦਵਾ ਦੂ ਬਾਬੇ ਆ ਪਹਿਲੇ ਰੋਜ਼ ਦਬਾ ਦੂੰ ਆਏ ਕਰੀ ਸੂਰਜ ਦਾ ਪਾਸਾ ਬਦਲ ਗਰੰਟੀ ਹੈ ਪੱਕੀ ਗੱਲ ਆਏਗਾ ਇਹ ਉਹੀ ਗੱਲ ਉਹ ਤਾਰੀ ਨਾ ਇਹ ਗੱਲ ਤੇ ਨੋਟ ਕਰਨ ਵਾਲੀ ਹੈ ਦੇਖ ਲਓ ਬਾਬੇ ਨੋਟ ਕਰ ਲਓ ਤਾਰੀ ਸੰਨਾ ਆ ਗਿਆ ਨਾ ਤਾਰੀ ਕਬੱਡੀ ਹਾਂ ਬਾਬੇ ਧਰਤੀ ਨੂੰ ਗੇੜਾ ਕਿਹੜਾ ਨਾ ਦਵਾ ਦੀ ਉਹਦੇ ਨਾਲ ਪਾ ਕੇ ਚੁੱਕਣਾ ਦੇਖ ਲਓ ਬਾਬੇ ਇਹ ਕੋਈ ਦਬਾ ਸਕਦਾ ਮੈਂ ਦੱਸਦਾ ਦਬਾ ਤਾਂ ਤੂੰ ਪਹਿਲਾਂ ਵੀ ਦਵਾਂਗੇ ਠੀਕ ਹੈ ਪਹਿਲਾਂ ਸਗਵੀਰ ਬਾਬੂ ਨੇ ਜਿਵੇਂ ਪਾਣੀ 'ਚ ਬੱਸਾਂ ਚਲਾਈਆਂ ਨੇ ਹਾਂ ਉਹਨੂੰ ਕਹਿ ਕੇ ਹਵਾ 'ਚ ਸੜਕ ਬਣਵਾਓ ਤਾਂ ਅਸੀਂ ਧਰਤੀ ਖਿੱਚ ਕੇ ਲੈ ਜਾਵਾਂਗੇ ਹਾਂ ਇਹ ਵੀ ਗੱਲ ਠੀਕ ਹੈ ਹਵਾ ਜਨ ਕੋਣ ਬਾਬੇ ਤਾਰੀ ਸੁਖਵੀਰ ਬਾਦਲ ਨੂੰ ਬੇ ਉਹਦਾ ਭਗਵੰਤ ਮਾਨ ਕਰੂਗਾ ਹੈ ਉਹਦਾ ਭਗਵੰਤ ਮਾਨ ਦੇ ਰੋਡ ਪਾਲੇ ਤਕੜੇ ਨੇ ਕਿ ਉਹ ਐ ਨਹੀਂ ਪਤਾ ਟਰੈਕ ਜੇ ਸਾਰੀਆਂ ਗੁੱਡੀਆਂ ਘਸਾ ਦੇਣ ਫਿਰ ਉਸ ਤੋਂ ਬਾਅਦ ਮਨ ਕਰੇ ਟਿੱਪਾਂ ਤੇ ਲੈ ਕੇ ਜਾਣੀ ਪਵੇ ਧਰਤੀ ਇਹ ਵੀ ਗੱਲ ਠੀਕ ਹੈ ਓਏ ਤਾਰੀ ਇਹ ਵੀ ਗੱਲ ਠੀਕ ਹੈ ਕਿ ਨਹੀਂ ਹੁਣ ਗੱਲ ਸੁਣਾ ਭਗਵੰਤ ਮਾਨ ਦੀ ਇਹਦੀ ਐਮਐਲਏ ਹੈਗੀ ਨਰਿੰਦਰ ਕੌਰ ਭਰਾਜ ਉਹਨੇ ਆਪਣੇ ਉਹਦੇ 90 ਇੰਚਾਂ ਚ ਸਵੀਮਿੰਗ ਪੂਲ ਦਿੱਤਾ ਉੱਥੇ ਸਾਰੇ ਦੁਕਾਨਾਂ ਬਣਾ ਕੇ ਤੁਹਾਨੂੰ ਅੱਜ ਦਿਖਾਵਾਂਗੇ ਜੀ ਉਹ ਸਵਿਮਿੰਗ ਪੂਲ ਦਿਖਾਉਣਾ ਅੱਜ ਆਪਣੇ ਭਵਾਨੀਗੜ੍ਹ ਦਾ ਭਰਾ ਦੇ ਨੂੰ ਦਿਖਾਇਆ ਆਪਣੇ ਬਹੁਤ ਟੌਪ ਦਾ ਬਣਵਾ ਕੇ ਦਿੱਤਾ ਮੈਂ ਖੜਾ ਹੋਇਆ ਸਵਿਮਿੰਗ ਪੂਲ ਹੀ ਨਹੀਂ ਦੇਖਿਆ ਸੀ ਯਾਰ
ਡਾਕੂਮੈਂਟਾਂ ਕਰਕੇ ਵੀ ਉਹਨੇ ਨਾ ਬਣਵਾਓ, ਕਹਿੰਦੀ ਮੈਂ ਤਾਂ ਬਣਵਾ ਕੇ ਜਾਊਂ। ਬਾਬੇ ਫਿਰ ਉਹਦਾ ਏਰੀਆ ਆ ਗਿਆ ਨਾ ਹੈ ਭਰਾ ਦਾ ਏਰੀਆ ਆ ਗਿਆ। ਬਥੇਰੇ ਕਹਿ ਲੋਕਾਂ ਨੇ ਸਾਨੂੰ ਕੋਈ ਲੋੜ ਨਹੀਂ, ਚੱਲ ਅਸੀਂ ਘਰੇ ਅਸੀਂ ਵੀਡੀਓ ਬਣਾਉਣਾ ਕਿ ਆਖੀ ਵੀ ਭਰਾ ਦੀ ਵੀ ਨਾ ਬਣਵਾਓ ਇਹ ਸਵਿਮਿੰਗ ਪੂਲ, ਇਹ ਵੀ ਨੁਕਸਾਨ ਵੀ ਦੇ ਸਕਦਾ। ਉਹਦਾ ਗੱਡੀਆਂ ਤੁਰਦੀਆਂ ਹੀ ਨਹੀਂ, ਵਿੱਚ ਡੁੱਬ ਜਾਂਦੀਆਂ ਨੇ। ਉਹਨੇ ਬਣਵਾਇਆ ਸੀ ਬਿਉਰੇ ਚੱਲ ਲਾਦੇ ਵੀ ਅਗਲਾ ਪਿੱਛੋਂ ਗੱਡੀ ਲਪੇੜ ਕੇ ਲਿਆਉਂਦਾ ਧੋਤੀ ਜਾਇਆ ਕਰੂ। ਵਿੱਚ ਦੀ ਲੰਘ ਗਿਆ ਤੋਂ ਕਿਉਂ ਹੋਈ ਜਾਏਗਾ। ਉਹ ਪਰ ਵੀਰੇ ਜਿਹੜੇ ਦੁਕਾਨਾਂ ਵਾਲੇ ਨੇ ਉਹਨਾਂ ਦੇ ਇਹ ਗੱਲ ਸਮਝ ਨਹੀਂ ਆਈ, ਉਹਨਾਂ ਨੇ ਪਤਾ ਉਹ ਚ ਰੇਤਾ ਉਹ ਪਾਣੀ ਹੋ ਗਿਆ ਗੰਦਾ, ਹੁਣ ਗੱਡੀ ਲਿਬੜ ਜਾਂਦੀ ਆ ਉਹਦੇ ਕਰਕੇ। ਨਹੀਂ ਉਹਨੇ ਤਾਂ ਉਹਦੇ ਵੱਲੋਂ ਬਹੁਤ ਸਾਫ ਸੁਥਰਾ ਕੰਮ ਕਰਿਆ ਸੀ। ਇਹ ਵੀ ਗੱਲ ਠੀਕ ਹੈ, ਹਾਂ। ਪੁਆਇੰਟ ਵੀ ਨੋਟ। ਇੱਕ ਹੋਰ ਆ, ਓਏ ਇੱਕ ਮੈਂ ਵੀ ਬਾਬੇ ਉਹ ਹੈ ਪਹੁੰਚ ਗਏ ਭਵਾਨੀਗੜ੍ਹ, ਤਾਰੀ ਨਾਲੇ ਜੋਤੀ ਨਾਲੇ ਸੰਧੂ ਸਾਹਿਬ, ਵੱਡੇ ਸੰਧੂ। ਕੀ ਬਣਿਆ ਫਿਰ ਸਲਾਹਾਂ ਦੱਸੋ। ਸਲਾਹਾਂ ਕਿ ਉਹ ਕਹਿੰਦੇ 270 HP ਦਾ ਇੰਜਨ ਧਰਦੀ ਏ। ਉਹਦਾ ਫਿਰ ਸੋਨਾਲੀਕਾ ਦੇ ਡਿੱਗੂ ਆਪਣਾ ਹਾਂ 2 ਸਿਲੰਡਰ ਆਪਣਾ। ਅਰਜਨ ਵਾਲੇ ਵੀ ਕਹਿ ਰਹੇ ਸੀ। ਨਾ ਬਾਬੇ ਦੇਖ, ਉਹਨਾਂ ਲਵੇ ਸਮਾਨ ਆਇਆ ਸ਼ਨੀਵਾਰ ਨੂੰ, ਹਾਂ ਠੀਕ ਹੈ, ਤੇ ਉਸ ਤੋਂ ਬਾਅਦ ਮੰਨ ਕੇ ਚੱਲ ਐਤਵਾਰ ਆ ਗਿਆ ਅਗਲਾ, ਕੱਲ ਸੋਮਵਾਰ ਸੀ, ਕੱਲ ਉਹਨਾਂ ਨੇ ਕਲਚ ਪਲੇਟ ਪਾਤੀ, ਅੱਜ ਮੰਗਲਵਾਰ ਸੀ, ਅੱਜ ਇੱਕ ਮੱਡਗੜ੍ਹ ਕਸਤਾ, ਕੱਲ ਨੂੰ ਬੁੱਧਵਾਰ ਆ, ਕੱਲ ਨੂੰ ਦੂਜਾ ਮੱਡਗੜ੍ਹ ਕਸਿਆ ਜਾਊ, ਪਰਸੋਂ ਨੂੰ ਉਹਦਾ ਡਿਸਟ੍ਰੀਬਿਊਟਰ ਕਸਿਆ ਜਾਊ, ਠੀਕ ਹੈ। ਉਹ ਤੋਂ ਅਗਲੇ ਦਿਨ ਉਹਦੇ ਟਾਇਰ ਕਸੇ ਜਾਣਗੇ, ਉਸ ਤੋਂ ਬਾਅਦ 2 ਦਿਨ ਟਰਬੋ ਤੇ ਲੱਗਣਗੇ। ਮੁੱਕਦੀ ਗੱਲ ਇਹ ਹੈ ਵੀ 10 ਕੁ ਦਿਨਾਂ 'ਚ ਉਹ ਟਰੈਕਟਰ ਕਾਸ ਲੈਣਗੇ ਔਖੇ ਤੋਂ ਦੇ ਦੇਣਗੇ ਆਪਾਂ ਨੂੰ ਔਖੇ ਸੌਖੇ। ਜੇ ਆਪਾਂ, ਮੈਨੂੰ ਐ ਲੱਗਦਾ ਜਿਵੇਂ ਆਪਾਂ ਸੋਨਾਲੀਕਾ ਤੇ ਕੰਮ ਕਰਦੇ ਐਵੇਂ ਹਨਾ, ਜੇ ਆਪਾਂ ਨੂੰ ਖੋਲਣਾ ਪੈ ਜੇ ਸਾਰਾ ਟਰੈਕਟਰ ਉਹ ਕੈਬਨ ਸਮੇਤ ਇੱਕ ਨਟ, ਆਪਾਂ ਮੈਨੂੰ ਲੱਗਦਾ ਹੈਗਾ ਵੀ ਆਪਾਂ 6 ਘੰਟੇ 'ਚ ਉਹ ਕੱਸ ਦਾਂਗੇ ਨਾ। ਨਾ ਜੇ ਕੈਬਨ ਜਾ ਕੇ ਲਾਉਣਾ ਪਏਗਾ, ਪਰ ਕੈਬਨ ਜਾ ਕੇ ਜਿਵੇਂ ਫੋਰ ਐਗਜ਼ਾਮਪਲ ਫਿਰ ਤਾਂ 6 ਘੰਟੇ ਦਾ ਬਿਨਾ ਕੈਬਨ ਤੋਂ ਹੋਵੇ ਫਿਰ ਨਾ 8 ਘੰਟੇ ਦੇ ਕੈਬਨ ਨਾਲ ਵੀ ਦੱਸਿਆ ਜਾਊ, ਘੰਟਾ ਹੀ ਲੱਗਦਾ ਹੁਣ ਤਾਂ ਲਾਉਣ ਨੂੰ। ਪਹਿਲਾ ਹਿਸਾਬ ਨਹੀਂ ਜੀ, ਪਹਿਲਾਂ ਸਾਹਿਬ ਕੋਈ ਬਲੌਗ ਨਹੀਂ, ਅੱਜ ਦਾ ਬਲੌਗ ਸੀ ਵੀ ਅਸੀਂ ਆਪਦਾ ਟਰੈਕਟਰ ਕੀ ਕਰਾਂਗੇ ਇਹਦੇ ਜਦੋਂ ਸੰਧੂ ਵੀ ਬਸ ਲੈ ਕੇ ਆਵਾਂਗੇ। ਬੈਠਣ ਗਏ ਤੇ ਉੱਥੇ ਦੇਖਣ ਗਏ ਤੇ ਵੀ ਕਰਦੇ ਵੀ ਤੇ ਕੁਛ ਡੱਕਾ ਪਰ ਤੋੜ ਕੀ ਰਹੇ ਹੋਇਆ ਨੇ ਕਿ ਨਹੀਂ। ਕਰਦੇ ਉਹ ਕੱਖ ਵੀ ਨਹੀਂ। ਸਾਰੇ ਦਿਨ ਚ ਇੱਕ ਮੱਡਗੜ ਕਸਿਆ ਇੱਕ ਮੱਡਗਾਰਡ ਕਿੱਡੀ ਕੁ ਗੱਲ ਹੁੰਦੀ ਹੈ 4 ਨਟਾਂ ਦੀ। ਕੰਮ ਕਿੰਨਾ ਕੁ ਆਉਂਦਾ ਉਹਨਾਂ ਕੋਲ, ਕੰਮ ਬਾਬੇ ਸਿਰਾ। ਕਿੰਨੇ ਟਰੈਕਟਰ ਆ ਗਏ ਦਿਨ ਚ। ਬਾਬੇ ਅਸੀਂ ਗਏ, ਇੱਕ ਉਹਨਾਂ ਨੇ ਇੰਡੋ ਫਾਰਮ ਵੇਚਿਆ ਸੀਗਾ, ਉਹ ਆ ਗਿਆ ਭਾਈ 2 ਮਿੰਟ ਹੁਣ ਆਈਆਂ ਨਿਊਜ਼ਲਾਂ ਬੱਟਰੇ ਦੇ ਕੇ ਮੈਂ ਦੇਖੇ ਤਾਂ ਪੱਟਿਆ ਪਿਆ ਸੀ ਉਹਦਾ ਸਾਈਡ ਤੇ, ਨਿਊਜ਼ ਲਾਉਂਦੀਆਂ ਪੱਟ ਰਹੀਆਂ ਸੀ। ਇੱਕ 800 900 ਕਿੰਨਾ ਦੀ ਉਹ 960 ਪੁਰਾਣਾ ਮਾਡਲ 960, ਉਹਦਾ ਗੇਅਰ ਖਾਲੀ ਕਰਿਆ ਪਿਆ, ਉਹ ਵੀ ਆਪਣੇ ਨਾਲ ਆਇਆ ਸੀ 960। ਉਦੋਂ ਆਏ ਤੇ ਟਰੈਕਟਰ। ਤੇ ਇੱਕ 655 ਹੋਰ ਆਇਆ ਸੀ RDI, ਬ੍ਰੇਕ ਉਹਦੇ ਵੀ ਨਹੀਂ ਲੱਗਦੇ ਤੇ। ਮੁੱਕਦੀ ਗੱਲ ਆ ਯਾਰ, ਕਰਾਚੋਂ ਦਾ ਸੀ ਹੈ ਨਾ ਮੈਨੂੰ ਲੱਗਦਾ ਨਾ ਉਹਦਾ। ਮੁੱਕਦੀ ਗੱਲ ਆ ਯਾਰ, ਕੇਰਾ ਪੱਟ ਕੇ ਖੜਾ ਲੈਂਦੇ ਨੇ ਵੀ ਬੰਦਾ ਖੜਾ ਰਹੇ। ਆਉਂਦਾ ਟਰੈਕਟਰ ਨੂੰ ਪੱਟਣ ਨੂੰ ਤਾਂ ਮਿੰਟ ਲਾਉਂ। ਕਿੰਨੇ ਟਾਈਮ ਚ ਪੱਟਦਾ ਜੀ ਉਹਨਾਂ ਨੇ ਆਪਣਾ ਵੀ ਆ 4 ਤੇ ਛੇਤੀ ਚਾਬੀਆਂ ਪਾਣੇ ਵਾਲੇ ਦਲੇ ਐ ਚੱਕੀ ਫਿਰਦੇ ਤੇ ਵੀ ਖੋਲ ਲਈਏ। ਜਿਹੜਾ ਬਾਬੇ ਉਹਨਾਂ ਨੇ 3 ਘੰਟੇ ਲਾ ਕੇ ਖੋਲਿਆ ਸੀਗਾ, ਉਹ ਅਸੀਂ ਅੱਧੇ ਘੰਟੇ ਚ ਕਰਕੇ ਲਿਆਏ ਐਂ ਸੀ। ਕਰਤਾ ਨਾਲੇ ਐ ਨਹੀਂ ਪਤਾ ਸੀ ਕਿਹੜੀ ਚੀਜ਼ ਖੋਲੀ ਕਿੱਥੋਂ, ਪਰ ਫਿਰ ਵੀ ਅਸੀਂ ਅੱਧੇ ਘੰਟੇ ਚ ਕਰਨਾ ਕਰਕੇ। ਦੇਖੀ। ਤੇਰੀ ਤਾਰੀ ਬਾਈ, ਜੋਤੀ ਬਾਈ ਸੱਚ। ਉਹ ਜਿਹੜੇ ਘਰਾਚੋਂ ਵਾਲੇ ਆਏ ਤੇ ਬਈ, ਹਾਂ ਬਾਈ, ਉਹ ਕਹਿੰਦਾ ਬਈ ਮੇਰੇ ਲਵੇ 855 ਦੀ ਪਹਿਲਾਂ, ਹਾਂ ਕਹਿੰਦਾ 855 ਵਿੱਚ ਕਟਾ ਕੇ ਕਹਿੰਦਾ ਆਹ ਲੈਣ ਆਇਆ ਸੀ ਮੈਂ। ਪਹਿਲਾਂ ਕਹਿੰਦਾ ਇਹਨਾਂ ਨੇ ਰੇਟ ਲਾਇਆ ਉਹਦੇ 55 ਦੇ 620। ਹਾਂਜੀ ਕਹਿੰਦਾ ਬਾਬੇ ਮੈਂ ਦਿੱਤਾ ਨਹੀਂ, ਮੈਂ ਘਰੇ ਵਗ ਗਿਆ। ਪਰ ਕਹਿੰਦਾ ਇਹਨਾਂ ਨੂੰ ਕਹਿ ਕੇ ਵਗ ਗਿਆ ਵੀ ਕੱਲ ਨੂੰ ਟਰੈਕਟਰ ਘਰੇ ਖੜਾ ਹੋਊ। ਕਹਿੰਦਾ ਭੈਣ ਦੇਰਾਂ ਨੇ ਤੜਕੇ ਹੀ ਚਾਹ ਵੀ ਨਹੀਂ ਪੀਣ ਦਿੱਤੀ ਘਰੇ। ਪਹਿਲਾਂ ਤਾਂ ਇਹਨਾਂ ਨੇ ਗੱਲ ਕਰੀ, ਕਹਿੰਦਾ ਸਾਡੇ ਨਾਲ 620 ਦੀ। ਮਤਲਬ ਜੋਤਾ ਬੰਦੇ ਨੂੰ ਟਰੈਕਟਰ ਦੇਣਾ ਹੈ, ਉਹ ਤਾਂ ਇਹ ਆਖਣਗੇ ਵੀ ਤੁਸੀਂ ਮੂੰਹੋਂ ਦੱਸੋ ਵੀ ਕੀ ਸੇਵਾ ਕਰੀਏ ਤੁਹਾਡੀ, ਜਿਵੇਂ ਕਹੋਗੇ ਅਸਾਂ ਉਵੇਂ ਰਾਜੀ ਹਾਂ। ਉਹ ਕਹਿੰਦਾ ਭਾਈ ਐਂ ਕਹਿੰਦਾ, ਇੱਕ ਕਹਿੰਦਾ ਬ੍ਰੇਕਾਂ ਤੇ ਕੁਝ ਨਹੀਂ ਕਰਿਆ ਇਹਨਾਂ ਨੇ, ਪਾਣੀਏ ਮਾਰ ਕੇ ਗਰੀਸ ਮਾਰਿਆ। ਕਹਿੰਦਾ ਸਾਨੂੰ ਕਹਿੰਦੇ ਵੀ ਉੱਥੇ ਪਾਣੀ ਮਰਵਾ ਕੇ ਗਰੀਸ ਮਾਰ ਦੋ, ਕਹਿੰਦਾ ਏਜੰਸੀ 'ਚ ਬੁਲਾਇਆ ਸਪੈਸ਼ਲ। ਕਹਿੰਦਾ ਸਾਲਾ ਉਰੇ ਆ ਕੇ ਊਂ ਖੜ ਕੇ ਦੇਖੀ ਜਾਂਦਾ ਵੀ ਕੋਈ ਹੱਥ ਲਾਊ ਇੱਥੇ। ਅੱਕੇ ਪਏ ਤੇ ਹਾਂ ਪੂਰੇ ਬਾਈ ਪੂਰੇ। ਓਕੇ। ਉਹ ਤਾਂ ਕਹਿੰਦੇ ਜੇ ਕਿ ਸਾਨੂੰ ਐਂ ਕਹਦੇ ਵੀ ਤੁਹਾਨੂੰ ਟਰੈਕਟਰ ਹੋਰ ਦਵਾਨੇ, ਇਹਨਾਂ ਤੋਂ 1 ਲੱਖ ਰੁਪਇਆ ਸਸਤਾ ਦਵਾਨੇ ਆ, ਜਿਹੜਾ ਕੰਪਨੀ 'ਚੋਂ ਆ ਰਿਹਾ ਇਹਨਾਂ ਨੂੰ ਉਹਦੇ ਨਾਲੋਂ ਵੀ ਲੱਖ ਰੁਪਇਆ ਸਸਤਾ ਦਵਾਨੇ। ਕਹਿੰਦਾ ਅਸੀਂ ਤਾਂ ਵੀ ਨਹੀਂ ਲੈਂਦੇ। ਤੇ ਉਹ ਤੁਹਾਡੇ ਹਿਸਾਬ ਨਾਲ ਵੀ ਕੰਮ ਕਿਵੇਂ ਕਰਦੇ ਨੇਗੇ? ਕੰਮ ਵੀਰੇ ਇਹ ਸ਼ੌਂਕ ਨਾਲ, ਮਤਲਬ ਇੱਕ ਨਟ ਖੋਲ ਲਿਆ ਘੰਟਾ ਦਮ ਲਿਆ, ਇੱਕ ਨਟ ਹੋਰ ਖੋਲਿਆ ਘੰਟਾ ਫੇਰ ਦਮ ਲਿਆ, ਠੀਕ ਹੈ। ਇੰਨੇ ਅੱਧਾ ਕੁ ਨਟ ਖੁੱਲਦਾ ਹੈ, ਇੰਨੇ ਲੰਚ ਟਾਈਮ ਹੋ ਜਾਂਦਾ ਹੈਗਾ, ਠੀਕ ਹੈ। ਆ ਕੇ ਉਹ ਨਟ ਨੂੰ ਪੂਰਾ ਖੋਲਦੇ ਨੇ, ਇੰਨੇ ਇੱਕ ਅੱਧਾ ਹੋਰ ਆ ਜਾਂਦਾ, ਫਿਰ ਉਹਦੇ ਕਿੰਨੀ ਹੋ ਲੈਂਦੇ ਨੇ। ਫਿਰ ਚਾਹ ਬਣਾਉਣ ਲੱਗ ਜਾਂਦੇ ਨੇ ਵਿੱਚ। ਅੱਛਾ,
ਤੇ ਸ਼ੌਕ ਨਾਲ ਕਰਦੇ ਨੇ ਇੱਕ ਕੰਮ ਇਹ ਪੂਰਾ। ਉਹ ਆਪਾਂ ਤੋਂ ਕਿੰਨੇ ਕੁ ਪੈਸੇ ਲੈ ਰਹੇ ਨੇ ਉਹਨੇ ਕੰਮ ਕਰਾਈ ਦੇ? ਫਿਰ ਇਹਦੇ ਨਾਲ ਤਾਂ ਰੁਪਏ ਲੈ ਲੈਂਦੇ। ਕਿਉਂ? ਰੁਪਈਆ ਇਹਨਾਂ ਨੇ ਮੰਗਿਆ ਨਹੀਂ, ਆਪਾਂ ਨੇ ਦਿੱਤਾ ਨਹੀਂ, ਪਰ ਹੁਣ ਐ ਲੱਗਦਾ ਵੀ ਦੋ ਨਹੀਂ ਡੂਢ ਹੱਥ ਬੰਦੇ ਥਲੇ ਰੁਪਏ ਲੈ ਲੈਂਦੇ, ਕੰਮ ਦਾ ਕਰਕੇ ਦੇ ਦੋ। ਸਹੀ ਗੱਲ ਆ ਵੀ ਕੰਮ ਨਹੀਂ ਹੋਇਆ ਤੁਹਾਡਾ। ਹਾਂ ਹਨਾ ਚਲੋ ਮੈਨੂੰ ਕਹਿਣਗੇ ਵੀ ਹਨਾ ਵੀ ਤੂੰ ਜਿਆਦੇ ਹਨਾ ਕਰਦਾਂਗਾ, ਸਾਰੇ ਕਹਿਣਗੇ ਵੀ ਤੂੰ ਜਿੱਦ ਆਇਆਗਾ। ਮੈਂ ਬਈ ਕਿਸੇ ਨਾਲ ਨਹੀਂ ਜਿੱਦਦਾ। ਆਪਾਂ ਦਾ ਰਿਵਿਊ ਲੈ ਲਿਆ, ਜੇ ਆਪਾਂ ਨੂੰ ਏਜੰਸੀ ਵਾਲੇ ਕੱਲ ਨੂੰ ਰਿਵਿਊ ਦੇਣਗੇ ਆਪਾਂ ਏਜੰਸੀ ਵਾਲਿਆਂ ਦਾ ਰਿਵਿਊ ਲੈ ਲਾਂਗੇ ਵੀ ਦੱਸੋ ਵੀ ਕੀ ਵਿਚਾਰ ਨੇ ਹਨਾ। ਐ ਨਹੀਂ ਹੈਗਾ ਵੀ ਆਪਾਂ ਕਿਸੇ ਦੀ ਭੰਡੀ ਕਰ ਦਿਆਂਗੇ। ਇਹ ਵੀ ਦੱਸ ਦਿੰਦਾ ਤੈਨੂੰ ਮੈਂ 2 ਮਿੰਟ ਲਊਂਗਾ। ਹਾਂ ਠੀਕ ਹੈ, ਉਹਨਾਂ ਨੂੰ ਆਪਦੀ ਏਜੰਸੀ ਬਾਰੇ ਨਹੀਂ ਪਤਾ ਪਹਿਲਾਂ ਤਾਂ ਵੀ ਸਾਡੇ ਲਵੇ ਕਿਹੜਾ ਧੰਦਾ ਹੈਗਾ ਕਿਹੜਾ ਨਹੀਂ ਹੈਗਾ। ਅੱਛਾ ਠੀਕ ਹੈ, ਫਿਰ ਉਹਨਾਂ ਨੂੰ ਐ ਨਹੀਂ ਪਤਾ ਵੀ ਜਿਹੜੀ ਅਸੀਂ ਨੇ ਕੰਪਲੇਂਟ ਪਾਈ ਆ ਉਹ ਨਿਕਲੂ ਕਿੱਥੋਂ। ਠੀਕ ਹੈ ਜੀ। ਪਤਾ ਨਹੀਂ ਕੰਪਲੇਂਟ ਪਾਉਂਦੇ ਹੀ ਨਹੀਂ, ਪਤਾ ਨਹੀਂ ਕੀ ਹੈਗਾ ਕੀ ਨਾ। ਇਹਦੇ ਨਾਲ ਜਿਹੜਾ ਉਹਨਾਂ ਦਾ ਸੇਲ ਮੈਨੇਜਰ ਆ, ਪਤਾ ਨਹੀਂ ਕੀ ਆ ਉਹ, ਸੇਲਸਮੈਨ ਨਾ ਕਿਹੜਾ ਕਹਿ ਰਹੇ ਤੁਸੀਂ? ਉਹ ਜਿਹੜਾ ਗਿਆਨੀ ਹੈਗਾ। ਅੱਛਾ ਚਲੋ ਨਾਮ ਨਹੀਂ ਲੈਂਦੇ, ਮੈਂ ਸਮਝ ਗਿਆ। ਹਾਂਜੀ ਗਿਆਨੀ ਹੈਗਾ। ਤੇ ਉਹਨੂੰ ਮੈਂ ਕਿਹਾ ਸੀ ਮੈਂ ਵੀਰੇ ਇਹਦੇ ਨਾਲ ਤਾਂ ਪਰਚੂਨ ਦੀ ਦੁਕਾਨ ਖੋਲੋ, ਫਾਇਦੇ 'ਚ ਰਹੋਗੇ। ਘੱਟੋ ਘੱਟ ਡੱਬਿਆਂ 'ਚ ਮੂਹਰੇ ਪਿਆ ਸਮਾਨ ਦੇਖਦਾ ਰਿਹਾ ਉਹ ਵੀ ਕਿਹੜਾ ਹੈਗਾ, ਗਾਹਕ ਦੱਸਦਾ ਤੂੰ ਮੈਨੂੰ ਆ ਚਾਹੀਦਾ ਨਾ। ਸਹੀ ਗੱਲ ਆ, ਹਾਂ ਪਰਚੂਨ ਦੀ ਸਹੀ ਗੱਲ ਆ। ਬਾਕੀ ਚੱਲ ਯਾਰ ਜਿਵੇਂ ਵੀ ਕਰਦੇ ਨੇ। ਕਦੋਂ ਕੁ ਮਿਲ ਜੂ ਟਰੈਕਟਰ? ਉਮੀਦ ਕਦੋਂ ਕਾ? ਉਮੀਦ ਵੀਰੇ ਦੇਖ ਸਾਡੇ ਹਿਸਾਬ ਨਾਲ ਤਾਂ ਜਿੰਨਾ ਕੁ ਉਹਦਾ ਕੰਮ ਹੈ ਟਰੈਕਟਰ ਕਰ ਲੂ ਮਿਲਣਾ ਚਾਹੀਦਾ, ਪਰ ਇਹਨਾਂ ਦੇ ਹਿਸਾਬ ਨਾਲ ਜਿੰਨਾ ਕੁ ਉਹਦਾ ਕੰਮ ਹੈ 15 ਦਿਨ ਤੋਂ ਪਹਿਲਾਂ ਨਹੀਂ ਦਿੰਦੇ। ਹੋਰ 15 ਦਿਨ ਜਿੱਦੇ ਆਪਾਂ ਟੋਚਣਾ ਇਹ ਤਾਂ ਉਦੋਂ ਵੀ ਆਪਾਂ 15 ਦਿਨ ਕਿਹਾ ਸੀ ਉੱਥੇ ਹਨਾ। ਬਈ ਸਾਨੂੰ ਐਂ ਸੀਗਾ ਵੀ ਚੱਲ ਸਮਾਨ ਆਉਂਦੇ ਕਈ ਵਾਰ ਲੇਟ ਹੋ ਜਾਂਦਾ ਤਾਂ ਐ ਵੀ ਚੱਲ ਅਸੀਂ ਲਾਉਣ ਨੂੰ ਅਗਲੇ ਸਾਲ ਮਿਲ ਜੂਗਾ। ਸਹੀ ਗੱਲ ਆ। ਗੱਲੇ ਮੁੱਕਦੀ ਆ। ਚੱਲ ਹੁਣ ਕੱਲ ਨੂੰ ਕੀ ਕਰਨਾ ਫਿਰ ਅਦਾਰੀ ਆਪਾਂ ਨੇ? ਚਲੋ ਛੱਡੋ ਨਾ ਗੱਲ ਹੀ ਛੱਡਿਆ। ਕੱਲ ਨੂੰ ਆਪਾਂ ਆਪਣਾ ਸੋਨਾਲੀਕਾ ਤਿਆਰ ਕਰ ਲਵਾਂਗੇ। ਕੱਲ ਨੂੰ ਆਪਾਂ ਸੋਨਾਲੀਕਾ ਹੀ ਤਿਆਰ ਕਰੋ। ਉਰੀ ਲਿਆਈਏ ਹਾਂ ਉਹ ਵੀ ਲਿਆਵਾਂਗੇ ਲੱਗ ਧੋ ਕੇ ਪਾਣੀ ਭਰ ਦਾਂਗੇ ਟਾਇਰਾਂ 'ਚ ਫੁੱਲ ਹੈ। ਦੇਖਦੇ ਆ ਫੁੱਲ ਭਰਿਆ ਗਿਆ, ਫੁੱਲ ਨਹੀਂ ਪਾਉਣੇ ਕਿਦਾ ਖੜੀ। ਕਰਾਂਗੀ। ਭਰਾਂਗੇ ਭਰ ਕੇ ਦਿਖਾਵਾਂਗੇ ਵੀਰੇ ਜੇ ਫੁੱਲ ਭਰੇਗੇ ਤਾਂ ਫੁੱਲ ਭਰਾਂਗੇ, 70% ਭਰਾਂਗੇ, ਜ਼ਿਆਦਾ ਦਾ ਕੀ ਫਾਇਦਾ। ਉਹੀ ਮੈਂ 70% ਨਹੀਂ ਪਾਉਣੇ ਕਿਦਾ ਭਰੇ ਲਵਾਂਗੇ। ਓਕੇ ਸੌਕੇ ਚੱਲ ਕੋਈ ਨਹੀਂ। ਬਾਕੀ ਕਰਦੇ ਆ ਹੁਣ ਨੈਕਸਟ ਵਲੌਗ 'ਚ ਹੁਣ ਕਰਦੇ ਆ ਬਾਈ। ਹੁਣ ਮੈਂ